ਸ਼ੀਸ਼ੇ ਡਾਊਨ ਕਰੇ ਵਹੁੰਦੀਆਂ ਨੇ ਹੱਸ ਹੱਸ ਆਉਂਦੀਆਂ ਤੇ ਪੁੱਛਣ ਸਲੈਂਗ ਵਿੱਚ ਕਿਵੇਂ ਆ ਲੇਬਲਾਂ ਚੋਂ ਲੇਬਲ ਬਲੂ ਸੋਹਣੀ ਨੇ ਜਦੋਂ ਪੀਨਿਆਂ ਤੇ ਪਾਣੀ ਵਾਂਗੂ ਪੀਨੇ ਆ 40 ਕਿੱਲਿਆਂ ਦੀ ਖੇਤੀ ਅੱਧੀ ਠੇਕੇ ਉੱਤੇ ਦਿੱਤੀ ਮੁੰਡੇ ਸੋਹਣੀਏ ਪੰਜਾਬ ਦੇ ਜਾਏ ਨੇ ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ ਅਸੀਂ ਬੂਟੇ ਕੈਲੀਫੋਰਨੀਆ ਲਾਏ ਨੇ ਆਓ ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ